कर संतन की तूरे गुरु गरीब निवा गरीब निवा We'll be right back.
वाहिगुरु जी प्रथम भगवती सिमरत गुरु नानक ले आए फिर अंगद गुरु ते अमरदास रामदास हुई सहाय अर्जुन हर गोविंद सिमरो श्री हर राय श्री हर कृष्ण ते आई है जिस डिठे सब दुख जाए तेग बहादुर सिमरिया कारण आवन दुआवै ताए जी सब थाई होए सुहाए सब थाई होए सुहाए सब थाई होए सहाय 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 ਸਾਧ ਸੰਗਤ ਜੀ
आओ इस हफ्ता वरी गुरमुख समागम दे विच हाजरी भर रहे हैं, मना नूं एकागर करिए, सतगुरु के चरणां नाल ध्यान नूं जोड़िए, दोवें हथ जोड़ के फतेह दी सांझ पाईए जी। वाहिगुरु जी का खालसा, वाहिगुरु जी की फतेह। सो बड़ा सोहना उपराला है श्री गुरु नानक देव जी, जो कि समिति कमेटी बनाई हुई है, संस्था जो कि हफ्ता भरी यह समागम करवाते ने। जिदा आप पढ़े तेग बहादुर सिमरिया कर नौ नित आवै ताए, सब थाई होना सहाय। कहिंदे जो भी गुरु तेग बहादुर जी नूं सिमरदा ना, जदों सिमरांगे घर दे विच नौ नदियां अठारां सजीआं, जिन्हां पिछे लोग बड़े बड़े जाप करते ने, शरीरां उपर राखां मलदे ने, सवाह मलदे ने, भुखां कटदे ने, पता नहीं किन्नियां कठिनाइयां वालियां तपस्यावां, चलो उन्हां दे हिसाब नाल सही ने, उह करदे ने, पर गुरु नानक देव जी महाराज जिथे भी चले जाण उन्हां दे नौवें रूप, जे कोई गुरु तेग बहादुर जी का नाम ध्या लेना कितने सच्चे मनो, ते बहुते ज्यादा इन्ना भुख कट्टण की लोड़ नहीं, मौन वरत की लोड़ नहीं, धूने तापण की लोड़ नहीं, जल तारे करने की लोड़ नहीं। कर नौ नित आवै ताए, कदों एक ही काम करना कि तेग बहादुर सिमरै, तेग बहादुर सिमरै, गज के आखो सतनाम। सिर्फ और सिर्फ परमात्मा का नाम सिमरना है। घर आ जाएं अज धन धन श्री गुरु ग्रंथ साहिब जी महाराज, जिन्हां नूं आपां प्यार दे नाल कहिंदे आं अटल सुल्तान कृपा निदान, चावर शतर तख्त दे मालिक। अटल सुल्तान पता की कहिंदे ने, जिन्ने भी राजे महाराजे, कोई प्रधानमंत्री, कोई मुख्यमंत्री, कोई लीडर, कोई MLA, भावें कोई सरपंच होवे, किसी भी संस्था का भावे मुखी हो, कुछ समय वास्ते होंदा है, उन्हों कह देंदे अटल तन वाला। एक कहते होंगे जी अटल अगे आड़ा लग गया, कहते जो कोई सरपंच है ना 5 साल वास्ते है, 5 साल बाद बदल जाए, जो कोई मंत्री है उसकी मुनियाद है कुछ समय, जो कोई भी किसी भी प्रकार का किसी अहदे ते उसकी एक मुनियाद है, ये मेरे दाता है, ये मेरा जो महाराजा ना, आप कहने महाराजा, राजन के राजा, महाराजन के महाराजा अटल सुल्तान ने, ये जो आप सारे नहीं सी ना, ये धरती भी नहीं सी, ये उदों भी राजा सी, ये जो ये सारी कायनात खत्म हो जानी है, ये उदों भी राजा ही रहना। गज के आखो सतनाम। अज गुरमुख परिवार दे घर धन धन श्री गुरु ग्रंथ साहिब जी महाराज जी ने आप चल के चरण पाए, चरण सरण गुर एक पैंडा जाए जाए, सतगुरु कोट पैंडा आके हुए वेत है। भाई गुरदास जी कहते जे कितने मन के श्रद्धा सी ना एक कदम चलन की, मन के श्रद्धा सी नाम ध्यान की, अज वेखो कमाली कमाली करती, एडे वे दीन दुनिया के बाली, राजा के राजे, महाराजा के महाराजे, आप ही घर चल के आ गए। गज के आखो सतनाम। इसे तरह जिवें अज श्री गुरु ग्रंथ साहिब जी महाराज आप आया ना चल के, प्यारे जे किसी ने कोई चीज कोई वस्तु सानू कोई भावे कोई दात देनी है, भावे कोई वस्तु आ वेखते ना, कणक वाली परचियां कटाउन आप जाना पैंदा है, डॉक्टर कोल दवाई लैन जाने आप जाना पैंदा है, किसे कोल भी किसे चीज की जिन्हों लोड़ है वो जांदा है। ते प्यारे होए ते दीन दुनिया दे बाली, दीन दयाल हम सार दीन, दयाल ना तुम सार आप दयाल, बचनी तोर मोर मन मन है, जन को पूर्ण दीजे यही है कले, मेरे पातशाह जेडे आप चल के आंदे ने दाता देने वास्ते। इसे तरह कल तारण गुरु नानक आया, तन तन श्री गुरु नानक देव जी महाराज पहली पातशाही,
दीन दुनिया दे बाली आप नारायण कलाकार आप नारायण कलाकार जग मैं परवरियो आप ही आ गया गुरु नानक जी का रूप लेके परमात्मा कदे इत्थे 14 कला संपूर्ण होके आया कदे 16 कला संपूर्ण कल युग दे विच ते बहुत ही लोड़ सी धरती भी चीखां पुकारा कर रही सी कि परमात्मा अकिरत घणा दा पार बड़ा वध गया ये बड़े बड़े पहाड़ दे ना इन्हां दा पार नहीं लगदा धरती कहिंदी ये बड़े बड़े रुख ने इन्हां दा कोई पार नहीं लगदा पार पता कीता लगदा है पार उन्हां पापी बंदियां दा लगदा है जेडे नाम नहीं ध्यांदे गज के आपो सतनाम श्री वाहिगुरु ते प्यारे धरती ने पुकारा कीतियां तन तन श्री गुरु नानक देव जी महाराज आप ही आ गए चार उदासियां कर रहे ने महाराज आप ही घर घर जाके अदा पिंड पिंड शहर शहर गली मोहल्ले पहाड़ा दे विच कदे दरियावा तो पार पते नहीं किथे किथे जिथे ता निगाह भी नहीं ना जाती कह लैने निगाह पाड़ती है जेडी दूर वेखण ते जिथे अजकल जहाजा हासो भी ना प्रसंग भी आउंदा कदे भाई मरदाना कहना बाबा जी अज ते मार ते कुटे भुख लग गई तुसी ते सार लैने हो साथो नहीं सारिया जांदा ਏਦਾਂ ਕਈ ਵਾਰ ਮਜ਼ਾਕ ਮਜ਼ਾਕ ਦੇ ਵਿੱਚ ਵੀ ਸਾਨੂੰ ਚੰਗੀ ਸਿੱਖਿਆ ਦਿੱਤੀ ਹੈ ਵੀ ਏਦਾਂ ਭੁੱਖਾਂ ਵੀ ਕੱਟਣੀਆਂ ਪੈ ਸਕਦੀਆਂ ਏਦਾਂ ਔਖਾਈਆਂ ਵੀ ਝੱਲਣੀਆਂ ਪੈ ਸਕਦੀਆਂ ਪਰ ਡੋਲਣਾ ਨਹੀਂ ਗੱਜ ਕੇ ਰੱਖੋ ਸਤਨਾਮ ਜਾ ਰਹੇ ਨੇ ਕਹਿੰਦੇ ਜਦੋਂ ਪਹਾੜਾਂ ਤੇ ਪਹੁੰਚੇ ਨਾ ਜਿਸ ਸ਼ਹਿਰ ਦਾ ਨਾਮ ਅੱਜ ਕੱਲ ਪੰਜਾ ਸਾਹਿਬ ਕਹਿੰਦੇ ਜਦੋਂ ਉੱਥੇ ਪਹਾੜਾਂ ਤੇ ਪਹੁੰਚੇ ਨੇ ਨਾ ਪਹਾੜਾਂ ਦੇ ਆਸ ਪਾਸ ਭਾਈ ਮਰਦਾਨਾ ਜੀ ਕਹਿਣ ਲੱਗੇ ਸਤਿਗੁਰੂ ਜੀ ਪ੍ਰਚਾਰ ਤੇ ਕਰ ਰਹੇ ਆ ਆਮ ਹੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਨਾ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ ਗੱਜ ਕੇ ਆਖੋ ਸਤਨਾਮ ਕਹਿੰਦੇ ਪਾਤਸ਼ਾਹ ਜੀ ਤ੍ਰੇਹ ਲੱਗੀ ਹੈ ਪਿਆਸ ਲੱਗੀ ਹੈ ਜਲ ਦਾ ਕੋਈ ਪ੍ਰਬੰਧ ਕਰੋ ਮਾਲਕੋ ਪਾਤਸ਼ਾਹ ਜੀ ਦੁਨੀਆਂ ਨੂੰ ਕਹਿ ਬਾਪ ਤੇ ਮੇਰੇ ਵਾਸਤੇ ਜਲ ਦਾ ਪ੍ਰਬੰਧ ਕਰੋ ਬਹੁਤ ਔਖਾ ਹੋ ਗਿਆ ਮੈਥੋਂ ਨਹੀਂ ਚੱਲਿਆ ਜਾਂਦਾ ਹੋ ਕੇ ਆਸ ਪਾਸ ਵੇਖਦਾ ਨਾ ਕੋਈ ਨਦੀ ਨਾ ਕੋਈ ਨਾਲਾ ਨਾ ਕੋਈ ਨਲਕਾ ਤੇ ਪਾਤਸ਼ਾਹ ਜੀ ਕੋਈ ਪਾਣੀ ਦਾ ਪ੍ਰਬੰਧ ਕਰੋ ਮੇਰੇ ਪਾਤਸ਼ਾਹ ਉਚਾਰਨ ਕਰਦੇ ਨੇ ਕਹਿੰਦੇ ਭਾਈ ਇਹ ਜੋ ਪਹਾੜੀ ਵੇਖਦਾ ਨਾ ਸਤਿਗੁਰੂ ਤੇ ਜਾਣੀ ਜਾਣ ਸੀ ਘੱਟ ਘੱਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ ਅੰਤਰ ਜਾਣੀ ਪੁਰਖ ਵਿਧਾਤੇ ਸਰਧਾ ਤਾਹੀ ਗੁਰੂ ਨਾਨਕ ਦੇਵ ਜੀ ਨੇ ਆਪ ਹੀ ਕਹਿਤਾ ਕਹਿੰਦੇ ਨਾਨਕ ਦਾਸ ਇਹ ਹੈ ਸੁਖ ਮੰਗ ਹੈ ਮੋਹ ਕੋ ਕਰ ਸੰਤਨ ਕੀ ਧੂਰੇ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਹਿਣ ਲੱਗੇ ਜੋ ਪਹਾੜੀ ਵੇਖਦਾ ਭਾਈ ਮਰਦਾਨਿਆ ਕਹਿੰਦੇ ਹਾਂਜੀ ਕਹਿੰਦੇ ਉੱਪਰ ਚੜਿਆ ਜਾ ਕਹਿੰਦਾ ਪਾਤਸ਼ਾਹ ਦੀ ਪਿਆਸ ਬੜੀ ਲੱਗੀ ਹੈ ਤੁਰਿਆ ਨਹੀਂ ਜਾਂਦਾ ਕਹਿੰਦੇ ਫਿਰ ਭਾਈ ਇਹੀ ਹੱਲ ਹੈ ਉੱਪਰ ਚੜਿਆ ਜਾ ਉੱਪਰ ਇੱਕ ਫਕੀਰ ਰਹਿੰਦਾ ਬਲੀ ਕਤਾਰੀ ਨਾਮ ਦਾ ਕਹਿੰਦੇ ਉੱਥੇ ਇੱਕ ਬੜਾ ਸੋਹਣਾ ਸਵਾਦ ਹੈ ਬੜਾ ਮਿੱਠਾ ਜਲ ਹੈ ਤੇ ਛਕੇਗਾ ਤੇ ਗੁਣੀ ਗਾਵੇਗਾ ਚੱਲਿਆ ਗਿਆ ਭਾਈ ਮਰਦਾਨਾ ਉੱਪਰ ਚੜਿਆ ਵਿਚਾਰਾ ਤੇ ਜਾ ਕੇ ਜਦੋਂ ਸਰੋਵਰ ਵੇਖਿਆ ਨਾ ਵੇਖਦੀ ਏਦਾਂ ਮੇਜ ਹੀ ਜਾਗਦੀ ਅੱਧੀ ਪਿਆਸ ਤੇ ਵੇਖ ਕੇ ਮਿੱਟ ਜਾਂਦੀ ਹੈ ਤੇ ਜਦੋਂ ਬੁੱਕ ਭਰਿਆ ਨਾ ਪਾਣੀ ਦਾ ਪੀਣ ਲੱਗਦਾ ਹੈ ਅੰਦਰੋਂ ਏਦਾਂ ਇੱਕ ਲਲਕਾਰਾ ਜਿਹਾ ਵੱਜਦਾ ਜਿਵੇਂ ਅੱਜ ਕੱਲ ਸ਼ਰਾਬੀ ਮਾਰਦੇ ਨੇ ਗੱਜ ਕੇ ਆਖੋ ਸਤਨਾਮ ਅੱਜ ਕੱਲ ਹੱਥ ਨੇ ਇੱਕੋ ਦਮ ਨੀ ਰੌਲਾ ਜਿਹਾ ਪੈ ਜਾਂਦਾ ਉਧਰੋਂ ਟੀਵੀ ਤੇ ਨਾਟਕ ਚੱਲੀ ਜਾਂਦਾ ਹੁੰਦਾ ਹੈ ਉਧਰੋਂ ਗੁਆਂਢੀਆਂ ਦੇ ਪਤਾ ਲੱਗਦਾ ਵੀ ਲਲਕਾਰਾ ਜਿਹਾ ਵੱਜ ਗਿਆ ਗੱਜ ਕੇ ਆਖੋ ਸਤਨਾਮ ਏਦਾਂ ਲਲਕਾਰਾ ਜਿਹਾ ਵੱਜਿਆ ਕਹਿੰਦਾ ਖੜ ਜਾ ਤੂੰ ਕਿਹੜਾ ਏਦਾਂ ਹੱਥ ਦੇ ਵਿੱਚ ਸੋਟਾ ਪੜਿਆ ਜਦੋਂ ਭਾਈ ਮਰਦਾਨਾ ਹਜੇ ਹੁਕਮ ਉਹਨੂੰ ਲਾਉਂਦੇ ਸੀ ਹਜੇ ਵੇਚ ਹੀ ਰਿਹਾ ਸੀ ਖੁਸ਼ ਹੋ ਰਿਹਾ ਸੀ ਕਿ ਪਾਣੀ ਮਿਲ ਗਿਆ ਤੇ ਪਿਆਰੇ ਅੰਦਰੋਂ ਸੋਟਾ ਲੈ ਕੇ ਨਾ ਏਦਾਂ ਭੱਜਿਆ ਆਉਂਦਾ ਤੇ ਭਾਈ ਮਰਦਾਨਾ ਵੀ ਦੌੜ ਪਿਆ ਕਿ ਤੂੰ ਕਿਹੜਾ ਇੱਥੇ ਤੂੰ ਪਾਣੀ ਪੀ ਸਕਦਾ ਤੇ ਆ ਗਿਆ ਜੀ ਨੀਚੇ ਉੱਤਰ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕੋਲ ਕਹਿੰਦਾ ਪਾਤਸ਼ਾਹ ਤੁਸੀਂ ਸਰੋਵਰ ਦਾ ਦੱਸ ਦਿੱਤਾ ਕਿ ਇੰਨਾ ਸੋਹਣਾ ਹੈ
ਤੇ ਜਿਹੜਾ ਸੋਟੇ ਵਾਲਾ ਬਾਈ ਆ ਉਹਦੇ ਬਾਰੇ ਦੱਸੇ ਨੀ, ਗੱਜ ਕੇ ਆਖੋ ਸਤਨਾਮ। ਕਹਿੰਦੇ ਉਹਦੇ ਬਾਰੇ ਦੱਸੇ ਨੀ, ਕਹਿੰਦੇ ਉਹਦੇ ਮੇਰੇ ਮਗਰ ਪੈ ਗਿਆ, ਮੈਂ ਹੁਣ ਗੱਲ ਕਿੱਥੇ ਸਕਾਂ। ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ ਨਹੀਂ ਮਰਦਾਨਿਆ, ਪਾਣੀ ਦੀ ਕਿੰਨੀ ਕੁ ਗੱਲ ਹੈ। ਉਹਦੇ ਕਈ ਵਾਰ ਬੰਦੇ ਨੂੰ ਭੁਲੇਖਾ ਪੈ ਜਾਂਦਾ, ਕਿਸੇ ਹੋਰ ਨਾਲ ਲੜਾਈ ਝਗੜਾ ਹੁੰਦਾ, ਭੁਲੇਖੇ ਨਾਲ ਤੇਰੇ ਪਿੱਛੇ ਨਾ ਪੈ ਗਿਆ ਤੂੰ ਜਾ। ਤੂੰ ਦੱਸੀ ਵੀ ਅਸੀਂ ਏਦਾਂ ਘੁੰਮ ਫਿਰ ਕੇ ਪ੍ਰਚਾਰ ਕਰਦੇ ਹਾਂ, ਸੱਚ ਦਾ ਕਾਹਦਾ ਪ੍ਰਚਾਰ ਕਰਦੇ ਹਾਂ? ਇੱਕ ਓਅੰਕਾਰ ਇੱਕ ਦਾ ਹੀ ਪ੍ਰਚਾਰ ਕਰਦੇ ਹਾਂ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹ। ਓਅੰਕਾਰ ਓਅੰਕਾਰ ਨੂੰ ਜਦੋਂ ਸਨਾਤਨ ਧਰਮ ਦਾ ਪ੍ਰਚਾਰ ਸੁਣੀਦਾ, ਦੱਸਿਆ ਜਾਂਦਾ ਵੀ ਓਮ ਤੋਂ ਉਤਪਤੀ ਹੋਈ। ਓਮ ਦੇ ਵਿੱਚ ਸੀ ਤਿੰਨ, ਕਹਿੰਦੇ ਬ੍ਰਹਮਾ ਵਿਸ਼ਨ ਮਹੇਸ਼। ਇੱਕ ਉਤਪਤੀ ਕਰਦਾ, ਇੱਕ ਜੀਵਨ ਇੱਦਾਂ ਪਾਲਣ ਪੋਸ਼ਣ ਕਰਦਾ, ਇੱਕ ਮੌਤ ਦਿੰਦਾ। ਕਹਿੰਦੇ ਇੱਕ ਬ੍ਰਹਮਾ ਇੱਕ ਵਿਸ਼ਨ ਮਹੇਸ਼ ਕਹਿੰਦੇ ਨੇ ਸ਼ਿਵ ਜੀ ਨੂੰ, ਪਰ ਗੁਰੂ ਨਾਨਕ ਦੇਵ ਜੀ ਕਹਿੰਦੇ ਤਿੰਨ ਨਹੀਂ ਇੱਕੋ ਹੀ ਹੈ। ਅੱਗੇ ਏਕਾ ਲਾਤਾ ਕਹਿੰਦੇ ਇੱਕ ਓਅੰਕਾਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹ। ਕਹਿੰਦੇ ਮਰਦਾਨਿਆਂ ਤੂੰ ਦੱਸੀ ਅਸੀਂ ਇੱਕ ਦਾ ਉਹ ਸੱਚ ਦਾ ਪ੍ਰਚਾਰ ਕਰਦੇ ਹਾਂ, ਰੱਬ ਦੇ ਨਾਮ ਦਾ, ਭਗਵਾਨ ਦਾ, ਘੜ ਘੜ ਦੇ ਵਿੱਚ ਰਵੇ ਹੋਏ ਰਾਮ ਦਾ ਪ੍ਰਚਾਰ ਕਰਦੇ ਹਾਂ, ਤੇ ਪਾਣੀ ਦੀ ਕਿੰਨੀ ਕੁ ਗੱਲ ਹੈ। ਤੂੰ ਜਾ। ਮਰਦਾਨਾ ਫੇਰ ਵਿਚਾਰਾ ਪਹਾੜੀ ਚੜ੍ਹਦਾ, ਥੱਕਿਆ ਹੋਇਆ, ਪਿਆਸ ਲੱਗੀ ਹੋਈ ਹੈ, ਫੇਰ ਜਾਂਦਾ। ਜਦੋਂ ਫੇਰ ਨੇੜੇ ਜਾਂਦਾ ਨਾ, ਸੋਟੇ ਵਾਲਾ ਬਾਹਰ ਹੀ ਬੈਠਾ, ਉਹਨੂੰ ਕਿਹਾ ਜਾਂਦਾ ਸੀ ਫਕੀਰ ਬਲੀ ਭੰਡਾਰੀ। ਕਹਿਣ ਨੂੰ ਫਕੀਰ ਸੀ ਪਰ ਅਸਲ ਫਕੀਰ ਨਹੀਂ ਸੀ, ਨਾਮ ਜਪਣ ਵਾਲਾ ਨਹੀਂ ਸੀ। ਉਹ ਕਿਹਦੇ ਵਰਗਾ ਸੀ? ਹਰਨਾਕਸ ਦੁਸ਼ਟ ਹਰ ਮਾਰਿਆ, ਹਰਨਾਕਸ ਵਾਂਗੂ ਆਪਣੇ ਹੀ ਨਾਮ ਜਪਾਉਂਦਾ ਸੀ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹ। ਤੇ ਪਿਆਰੇ ਦੁਨੀਆਂ ਨੂੰ ਕਹਿੰਦਾ ਸੀ ਮੈਨੂੰ ਫਕੀਰ ਮੰਨੋ, ਮੈਨੂੰ ਗੁਰੂ ਮੰਨੋ। ਮਰਦਾਨੇ ਨੂੰ ਵੇਖ ਕੇ ਕਹਿਣ ਲੱਗਿਆ, ਕਹਿੰਦਾ ਕੌਣ ਹੈ ਤੂੰ? ਇੱਥੇ ਪਾਣੀ ਨਹੀਂ ਜੇ ਪੀ ਸਕਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ ਜੀ ਕਿਉਂ? ਮੈਨੂੰ ਪਿਆਸ ਲੱਗੀ ਹੈ ਪਾਣੀ ਪੀਣ ਵਾਸਤੇ। ਪਾਣੀ ਦਾ ਕੰਮ ਹੈ ਪਿਆਸ ਵਜਾਉਣਾ, ਹਵਾ ਦਾ ਕੰਮ ਹੈ ਸਾਨੂੰ ਆਕਸੀਜਨ ਦੇਣਾ, ਰੁੱਖਾਂ ਨੂੰ ਕਾਰਬਨ ਡਾਈਆਕਸਾਈਡ ਦੇਣਾ। ਜਿਹਦਾ ਜੋ ਕੰਮ ਹੈ ਉਹ ਕਰ ਰਿਹਾ ਤੇ ਕਿਉਂ ਨੀ ਪਾਣੀ ਪੀ ਸਕਦਾ? ਤੇ ਉਹ ਬਲੀ ਭੰਡਾਰੀ ਜੋ ਫਕੀਰ ਸੀ ਨਾ, ਕਹਿਣ ਨੂੰ ਫਕੀਰ ਸੀ, ਉਹ ਕਹਿਣ ਲੱਗਿਆ, ਕਹਿੰਦਾ ਇਹ ਪਾਣੀ ਤੁਹਾਡੇ ਵਾਸਤੇ ਨਹੀਂ, ਇਹ ਤਾਂ ਐਰੇ ਗੈਰੇ ਵਾਸਤੇ ਨਹੀਂ, ਇੱਥੇ ਸਿਰਫ ਮੇਰੇ ਸੇਵਾਦਾਰੀ ਪਾਣੀ ਪੀ ਸਕਦੇ ਆ। ਜੋ ਮੈਨੂੰ ਇਸ਼ਟ ਮੈਨੂੰ ਗੁਰੂ ਮੰਨਦੇ ਹੋਣ ਉਹੀ ਪਾਣੀ ਪੀ ਸਕਦੇ ਆ, ਤੂੰ ਦੱਸ ਮੈਨੂੰ ਗੁਰੂ ਮੰਨਦਾ? ਕਹਿੰਦਾ ਨਹੀਂ। ਭਾਈ ਮਰਦਾਨਾ ਜੀ ਨੇ ਇੱਕ ਵਾਰ ਵੀ ਹਾਂ ਨਹੀਂ ਆਖੀ, ਇਹ ਨੀ ਸੋਚਿਆ ਵੀ ਪਿਆਸ ਲੱਗੀ ਹੈ ਕਿਹੜਾ ਹਾਂ ਕਹਿ ਦਈਏ ਆਪਣੇ ਵਾਂਗੂ। ਕੀ ਕਿਹਾ ਭਾਈ ਮਰਦਾਨਾ ਜੀ ਨੇ? ਇੱਕੋ ਹੈ ਭਾਈ ਇੱਕੋ ਹੈ, ਇੱਕੋ ਹੈ ਭਾਈ ਇੱਕੋ ਹੈ। ਮੇਰਾ ਗੁਰੂ ਤੇ ਇੱਕੋ ਹੀ ਹੈ, ਉਹ ਕੌਣ ਹੈ? ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ। ਇੱਕੋ ਹੈ ਭਾਈ ਇੱਕੋ ਹੈ, ਸਾਹਿਬ ਮੇਰਾ ਇੱਕੋ ਹੈ।
ਜਿਵੇਂ ਸਿੱਧੂ ਮੂਸੇਵਾਲ ਦੇ ਗੀਤ ਯਾਦ ਕਰ ਲੈਂਦੇ ਇਹ ਵੀ ਯਾਦ ਕਰ ਲਿਆ ਕਰੋ ਕਦੋਂ ਜਿਵੇਂ ਵਿਆਹਾਂ ਸ਼ਾਦੀਆਂ ਵਾਲੇ ਗੀਤ ਮੇਰੀਆਂ ਭੈਣਾਂ ਮਾਤਾਵਾਂ ਯਾਦ ਕਰ ਲਿਆ ਕਦੇ ਬਾਣੀ ਦੀ ਪੰਕਤੀ ਵੀ ਯਾਦ ਕਰ ਲਿਆ ਸਾਹਿਬ ਮੇਰਾ ਇਥੋਂ ਵੀ ਖਬਰੇ ਕੁਝ ਮਿਲ ਜਾਵੇ ਨਹੀਂ ਮੰਗਤੇ ਵੀ ਬਣ ਗਏ ਭਾਈ ਮਰਦਾਨਾ ਜੀ ਕਹਿੰਦੇ ਇੱਕੋ ਹੀ ਦਰ ਦੇ ਬਣਦੇ ਇੱਕ ਦਰ ਦੇ ਮੰਗਤੇ ਬਣ ਕੇ ਰਹੀਏ ਨਾ ਫਿਰ ਮਾਲਕ ਵੀ ਸੋਚ ਲੈਂਦਾ ਹੈ ਵੀ ਹੋ ਰਹੇ ਨੇ ਵਿਚਾਰੇ ਨੇ ਕੀ ਤੋਂ ਮੰਗਣਾ ਮੈਥੋਂ ਤੇ ਮੰਗਣਾ ਫਿਰ ਆਪੇ ਮਾਲਕ ਦੀ ਮਿਹਰ ਕਰ ਦਿੰਦਾ ਜਦੋਂ ਮਾਲਕ ਨੂੰ ਪਤਾ ਹੁੰਦਾ ਨਾ ਵੀ ਇਹਦੇ ਤੇ ਲੱਖਾਂ ਹੀ ਸਹਾਰੇ ਨੇ ਇਹਦੇ ਲੱਖਾਂ ਹੀ ਥਾਵੇਂ ਸਿਰ ਚੁਕਾਉਂਦਾ ਹੈ ਇਹ ਕਿਤੋਂ ਹੋਰ ਵੀ ਦਾਤ ਲੈ ਲਵੇਗਾ ਫਿਰ ਮਾਲਕ ਵੀ ਉਸ ਤਰ੍ਹਾਂ ਦੀ ਮਿਹਰ ਨਹੀਂ ਕਰਦਾ ਭਾਈ ਮਰਦਾਨਾ ਜੀ ਆਖਣ ਲੱਗੇ ਕਹਿੰਦੇ ਭਾਈ ਮੇਰਾ ਸਾਹਿਬ ਤੇ ਇੱਕੋ ਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮੈਂ ਨੀ ਇੱਥੇ ਪਾਣੀ ਪੀ ਸਕਦਾ ਦੁਬਾਰਾ ਫੇਰ ਚਲਾ ਗਿਆ ਨੀਚੇ ਦੂਜੀ ਵਾਰ ਆਇਆ ਫੇਰ ਜਾ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ ਪਾਤਸ਼ਾਹ ਜੀ ਉੱਥੇ ਕਹਿੰਦਾ ਮੈਨੂੰ ਗੁਰੂ ਧਾਰਨ ਕਰ ਜੇ ਤੂੰ ਮੈਨੂੰ ਗੁਰੂ ਮੰਨਦਾ ਹੈ ਫੇਰ ਤੂੰ ਇੱਥੇ ਪਾਣੀ ਪੀ ਸਕਦਾ ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ ਨਹੀਂ ਦੁਬਾਰਾ ਜਾ ਤੂੰ ਬੇਨਤੀ ਕਰ ਵੀ ਪਾਣੀ ਦੀ ਪਿਆਸ ਲੱਗੀ ਹੈ ਤੀਜੀ ਵਾਰ ਫੇਰ ਤੋਰਿਆ ਫੇਰ ਚਲਾ ਗਿਆ ਪਿਆਸ ਦਾ ਮਾਰਿਆ ਫੇਰ ਬੇਨਤੀ ਕਰਦਾ ਹੈ ਫੇਰ ਕਹਿੰਦਾ ਜੇ ਤੈਨੂੰ ਇੰਨੀ ਪਿਆਸ ਲੱਗੀ ਹੈ ਤੂੰ ਤੀਜੀ ਵਾਰ ਆ ਗਿਆ ਤੇ ਕੀ ਜਾਂਦਾ ਤੇਰਾ ਇੱਕ ਵਾਰ ਕਹਿ ਦੇ ਮੈਨੂੰ ਗੁਰੂ ਇੱਕ ਵਾਰ ਕਹਿ ਦੇ ਵੀ ਤੂੰ ਹੀ ਮੇਰਾ ਉਸਤਾਦ ਹੈ ਤੂੰ ਹੀ ਮੇਰਾ ਇਸ ਟਾਈਮ ਤੂੰ ਹੀ ਮੇਰਾ ਮੁਰਸ਼ਦ ਹੈ ਭਾਈ ਮਰਦਾਨਾ ਜੀ ਦੀ ਜ਼ਮੀਰ ਜਾਗਦੀ ਸੀ ਜ਼ਮੀਰ ਨਹੀਂ ਸੀ ਮਰੀ ਕਹਿੰਦੇ ਮੇਰਾ ਸਾਹਿਬ ਤੇ ਇੱਕੋ ਹੀ ਹੈ ਭਾਈ ਦੁਨੀਆਂ ਦੇ ਲੱਖਾਂ ਸਹਾਰੇ ਹੋ ਸਕਦੇ ਨੇ ਮੇਰਾ ਤੇ ਕੇਵਲ ਤੂੰ ਹੀ ਸਹਾਰਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਫੇਰ ਵਾਪਸ ਆ ਗਿਆ ਜਦੋਂ ਕਹਿੰਦਾ ਨਾ ਕਹਿੰਦਾ ਮੇਰੇ ਗੁਰੂ ਹੈ ਗੁੱਸੇ ਦੇ ਵਿੱਚ ਆ ਗਿਆ ਬਲੀ ਗਦਾਰੀ ਕਹਿੰਦਾ ਜੇ ਐਡੇ ਹੀ ਤੇਰਾ ਗੁਰੂ ਹੈ ਜਿਹਨੂੰ ਤੂੰ ਛੱਡ ਹੀ ਨਹੀਂ ਸਕਦਾ ਜੀ ਤੋਂ ਬਿਨਾਂ ਤੂੰ ਹੋਰ ਦਰ ਤੇ ਸੀਸ ਹੀ ਨਹੀਂ ਚੁਕਾਉਂਦਾ ਕਹਿੰਦਾ ਜਾ ਉਸੇ ਤੂੰ ਪਾਣੀ ਲੈ ਲਾ ਗੱਜ ਕੇ ਆਖੋ ਸਤਨਾਮ ਜੇ ਤੇਰਾ ਗੁਰੂ ਐਡੀ ਕਰਨੀ ਵਾਲਾ ਹੈ ਉਸੇ ਨੂੰ ਕਹਿੰਦੇ ਵੀ ਪਿਆਸ ਲੱਗੀ ਹੈ ਤੈਨੂੰ ਪਾਣੀ ਪਿਆ ਦੇਗਾ ਭਾਈ ਮਰਦਾਨਾ ਜੀ ਫੇਰ ਵਾਪਸ ਆ ਗਿਆ ਇਹ ਬੇਨਤੀ ਕਰਦਾ ਹੈ ਕਹਿੰਦਾ ਪਾਤਸ਼ਾਹ ਜੀ ਲੋਕਾਂ ਦੇ ਲੱਖਾਂ ਸਹਾਰੇ ਲੋਕਾਂ ਦੇ ਲੱਖਾਂ ਸਹਾਰੇ ਲੋਕਾਂ ਦੇ ਲੱਖਾਂ ਸਹਾਰੇ
जारी नहीं तोड़ती गज के आखो सतनाम अजकल के यार वर्गा यार नहीं सी भाई मरदाना अजकल कि सुख में आन बहुत मिल सुखा नेड़े हो कहते ने बड़े कहते ने आते मेरे बड़ा भाई है मेरा मेरे भाई नालों भी ज्यादा नजदीक है ते मैनू जिदे कोल माया होंदी है जिवें गुण रख दईए ना गुण ते मतियां होंदियां उंज नहीं दीनियां हुण वेखो दीदी है कोई गुण रख दे बथेरियां आ जाणियां निक्कियां निक्कियां डड्डूआं डड्डा डड्डू हुण नहीं दीदे मीह पै जाण दिओ पति दी कित्थों आ जाणे ये तां यार दोस्त भी गरीबी वेले कोई नहीं जो माया धन दौलत है पैसा पता भी कालियाड़ी पीजा हट से लै जाने उदो बड़े बड़े टुकड़ों को बहने लगे विपद परी सब ही संग सार भाई मरदाना जी आखन लगे पातशाह जी पानी पिछे बचपन की यारी नहीं तोड़ सकता मैं तुसी मेरे उस्ताद हो तुसी मेरे गुरु हो तुहाडा दर छड़ के होर किते नहीं जा सकता गज के आखो सतनाम श्री वाहे भरोसा सी प्यारे गुरु नानक देव जी चाहते ता पानी दियां नदियां पहले ही बगा सकते सी इत्थे कहिंदे यारी पर किए यारा जदो मार पवे मेरा सिख किते गुरु घर तो मुकते नहीं मोड़ता कदे पैसे की कमी गरीबी दिखाउंदा है उदो वेखदा भी मेरा सिख किते होर दर ते नहीं जांदा ते कदे प्यारे तरह तरह दियां मुश्किलां कदे लोकां तो निंदिया करवाउंदा है कदे नौकरियां तो दूर कर दिंदा है चंगियां पदवियां तो दूर कर दिंदा है इहदे परखदा हुंदा है गुरु नानक जिवें भाई मरदाना जी नूं परखदा हुण वेख लिया भी यारी पक्की है भाई मरदाना तोड़न वाला नहीं
कहते आ जा फिर मरदाने तू यारी की लाज रखी है ना ते लाज मैं भी रखूंगा गज के आखो सतनाम श्री वाह धन धन श्री गुरु नानक देव जी महाराज कहते पहाड़ी वेखना आ जिहड़ा पत्थर है ना इन हिला ते भाई मरदाना जी साडे वांगू ऐ नहीं पुछदा बिनी जी आ नहीं जी एदां जी मैनू ते पानी चाहीदा पत्थर के कहने नहीं भरोसा सी सिदक सी बस हुक्म मन्निया होगा गुरबान हुक्म मनना जानदा सी हुक्म बुझदा सी नानक हुक्म है जे बुझे ता होमै कहे हुक्म बुझ लिया गुरु नानक दा असी भी किते बुझ लईए ते भाई मरदाना जी ने जो पत्थर हिलाया ना जेड़ा पहाड़ी दे उपर सरोवर सी ना कहिंदे ओदा पानी रिस के जिथों पत्थर हिलाया उथों दी एदां जिवें बड़ी सोहणी टूटी लगी हुंदी आ ना एदां पानी चल पिया गज के आखो सतनाम श्री वाह जिवें एदां लगे काले आली दे विच जिवें बड़े कोई वड्डी दुकान हुंदी आ मार्बल वाली जिवें कोई महंगी टूटी लाई हुंदी है बड़ा सोहना पानी उथों दी वग पिया नीचे पानी आउंदा ताहां बली कलारी दा सरोवर खाली भी होई जांदा गज के आखो सतनाम ते प्यारियो जेड़े होमै दे विच रहिंदे ने ना ओह उत्तों तों ते इदां लगदा वी भरे होए ने कादे नाल सोने दे गहिणियां दे नाल उत्तों तों लगदा वी महंगी गड्डी दे विचों उतरे ने उत्तों तों लगदा बैंक मैनेजर दे नाल बड़ी जाण पछाण है भाई सानू लाइनां च लगना पैंदा है इहनूं बैंक मैनेजर चाह वी पिउंदा उत्तों उत्तों लगदा बड़ा महंगा जी जो गल करता ना गल सस्ती जी कर दिंदा गज के आखो सतनाम एक हुंदा दिहाड़ीदार अंतां दा गरीब पाटे दे कपड़े पाए ने बेचारा दिहाड़ी तो आया ते तुरती इशनान पानी करके काली दे विच गुरु घर जांदा वी किते रहिरा साहिब ते मत्था टेकण वणियो रह ना जांदा वेखण नूं लगदा सस्ता जा जो गल करदा ना गल बड़ी महंगी करदा गज के आखो सतनाम क्यों मत विच रतन जवाहर माणक पढ़ते ना जपी साहब की बाणी दे विच जे गुर की सिख सुनी एक ही सुन लवे सिख किते एक गल ही किनका एक किनका सुखनी साहब की बाणी दे विच किनका एक किनका जिस जीव सावे तां की महिमा गनी ना आवे काकी नानक उन संग मोहे उतारो नानक उन संग मोहे उतारो कर लो बेनती नानक जी उन्हां दे नाल मेरा भी उधार कर दे सारे बारे नानक उन संग मोहे उतारो नानक उन संग मोहे गज के आखो सतनाम प्यास मिट गई पानी ते पी लिया उतों फिर सोटे वाला बाबा भी वेखी जांदा गज के आखो सतनाम ओ भी वेख रिहा भी की चमत्कार हो रहा है मेरा सरोवर जेड़ा बड़ा पक्के तरीके दे नाल मैं बनाया होया सी बड़ा मिठा पानी इहदे विच भरिया होया सी जिहदे करके लोग मेरी उपमा करदे सी बड़ियाई करदे सी मैनू गुरु मानदे सी इहनां कोल किहड़ा जादू किहड़ी जादू दी झड़ी आ गई ਕਿਹੜਾ ਇਹਨਾਂ ਨੇ ਦੇਵਤਾ ਕੋਈ ਪੀਰ ਪੈਗੰਬਰ ਵਸ ਦੇ ਵਿੱਚ ਕਰ ਲਿਆ ਜਿਨ੍ਹਾਂ ਨੇ ਸਰੋਵਰੀ ਮੇਲਾ ਕਰਤਾ ਮਿੰਟੀ ਮਾਰਿਆ ਤੇ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਗਿਆ ਏਦਾਂ ਲਾਲ ਹੋ ਗਿਆ ਜਿਵੇਂ ਕੋਈ ਘਰ ਆਏ ਲੀਡਰ ਨੂੰ ਕਹਿ ਦੇਵੇ ਵੀ ਅਸੀਂ ਨੀ ਤੈਨੂੰ ਵੋਟ ਪਾਉਂਦੇ ਗੱਜ ਕੇ ਆਖੋ ਸਤਨਾਮ ਏਦਾਂ ਗੁੱਸੇ ਦੇ ਵਿੱਚ ਆ ਗਿਆ ਤੇ ਪਤਾ ਗੁੱਸੇ ਦੇ ਵਿੱਚ ਕੀ ਕਰਦਾ ਹੈ ਵੱਡੇ ਸਾਰੇ ਪੱਥਰ ਨੂੰ ਧੱਕਾ ਦੇ ਦਿੰਦਾ ਗੱਜ ਕੇ ਆਖੋ ਸਤਨਾਮ ਵੇਖਦਾ ਏਦਾਂ ਨਿਸ਼ਾਨਾ ਸਿਨਾ ਲੈਂਦਾ ਵੀ ਗੁਰੂ ਨਾਨਕ ਦੇਵ ਜੀ ਬਿਲਕੁਲ ਨੀਚੇ ਨੇ ਕਿਉਂ ਨਾ ਪੱਥਰ ਦੇ ਨਾਲ ਇਹਨੂੰ ਇੱਕੀ ਮਾਰ ਦਵਾਂ ਅੱਜ ਸਰੋਵਰ ਵਿਹਲਾ ਕੀਤਾ ਹੈ ਕਿਤੇ ਜਿਹੜੇ ਲੋਕ ਮੇਰੇ ਇੱਥੇ ਤਾਂ ਇਕੱਠ ਕਰਕੇ ਮੈਨੂੰ ਮੱਥਾ ਟੇਕਣ ਆਉਂਦੇ ਨੇ ਮੇਰਾ ਇਹ ਜਿਹੜੀ ਮੇਰੀ ਕੁਟੀਆ ਬਣੀ ਹੋਈ ਹੈ ਇਹ ਭਰੀ ਰਹਿੰਦੀ ਹੈ ਕੱਲ ਨੂੰ ਇਹ ਵੀ ਨਾ ਬੇਲੀ ਕਰ ਦੇਣ ਗੱਜ ਕੇ ਆਖੋ ਸਤਨਾਮ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਕਿਉਂ ਕਿਉਂਕਿ ਪਹਿਲਾਂ ਪਾਪ ਕਮਾਉਂਦਾ ਸੀ ਹੁਣ ਹਾਏ ਹਾਏ ਕਰਦਾ ਪਾਪੀ ਪਾਪ ਕਮਾਉਂਦੇ ਪਾਪੀ ਪਾਪ ਕਮਾਉਂਦੇ ਪਾਪੀ ਪਾਪ ਕਮਾਉਂਦੇ ਪਾਪੀ ਪਾਪ ਕਮਾਉਂਦੇ
जिन्हां दे विचों एक भय आउंदा प्रलोक भय गुप्त भय मन रखिया भय आख मात्र भय ज्ञानी मल सिंह जी लिखते एक आउंदा जी प्रलोक भय प्रलोक का भय कि साडे पापा की सजा मिल जानी है कई अखीर वेले याद आता है बली कधारी टाइम नाली चेता आ गया भी कि मेरी संगत भी ये ऐसे ही तोड़ ना दे मेरे नालों जो मेरे पिछे भोले पाले लोग मैं लाए हुए ने ना सिर्फ पानी का लालच देके पानी देना को चला गया मेरी संगत भी कितने तोड़ ना देना चीका मारदा है हाय हाय करदा है पापी का हुक्मा पापी का हुक्मा पत्थर रोड़ दिंदा है नीचे गुरु नानक देव जी महाराज उठी खड़े ने भाई मरदाना जी कहते ने गुरु गुरु जी उपरों पत्थर वेखो कि भारी रोड़ा आ रहा आप दोनों को कुचल के मार देंगे पासे हो जाने गुरु नानक देव जी कुछ नहीं बोल रहे अखा बंद कर लिया एद ही खड़ गए अगे भाई मरदाना जी भी भरोसे वाला कि जो गुरु नानक खड़ सकता है तो मैं क्यों नहीं भाई मरदाना किसी पत्थर दे उले भी हो सकता सी पत्थर दे उले नहीं होया पत्थरां नालों भी तगड़े महापुरखां दे उले हो गया गुरु नानक देव जी दे पिछे होके खड़ गया गज के आखो सतनाम पता सी भरोसा सी सिदक सी कि गुरु नानक देव जी महाराज बचा लैणगे जदों उपरों पानी नीचे लिया सकदे आ बड़े बड़े नूं उतार सकदे आ सानूं क्यों नहीं उतार सकदे ते प्यारियो अगे होके खड़ के जदों गुरु नानक देव जी ने एदां हथ कीता ना कहने पंजे दे नाल ही एडा वड्डा पत्थर रोक दिता जिन्हों अज बड़िया बड़िया जेसीबियां भी नहीं रोक सकदियां गज के आखो सतनाम एदां ही हफ्ता निशान भी कहिंदे उस पत्थर दे उत्ते अजकल सारियां संगतां दर्शन करदियां ने गुरुद्वारा पंजाब साहिब ते प्यारियो फिर जदों एदां दा कौतक वेख्या ना बली कंधारी भी जिहड़ा पहला हंकार दे विच सी पहला डर दे विच सी पहला गुरुआं दे नाल ईरखा कर रहा सी उह भी उपदेश किया गुरु नानक देव जी महाराज जी ने एदां ही तार दिता बली कंधारी नूं भी जिहड़ा सचमुच दा फकीर बना दिता आओ आपां भी सतगुरु दे चरणां दे विच बेनती करिए सतगुरु जी साडे ते भी कृपा रहम कर दिओ असी भी कितने नाम जपिए बन के छकीए सच्चे मनो असल फकीर बन जाइए कहन नूं तो धर्मी ना बनीए नाम जपिया करिए नितनेमी बनीए बाणी पढ़िया करिए उन्हां गुरां दी खिमा हुण साडे वड्डे बाबा जी भाई गुरजंट सिंह जी रोड़ी वाले सो उन्हां ने हुण हाजरी करनी है ਤੇ ਉਸ ਤੋਂ ਉਪਰੰਤ ਫਿਰ 30 ਮਿੰਟਾਂ ਦੀ ਸਮਾਪਤੀ ਹੋਣੀ ਹੈ ਸੋ ਉਹਨਾਂ ਪਾਸੋਂ ਆਪਾਂ ਸਾਰੇ ਗੁਰੂ ਦੇ ਵਿਚਾਰਾ ਸੁਣ ਕੇ ਨਿਹਾਲ ਹੋਵਾਂਗੇ ਜੀ ਉਹਨਾਂ ਭੁੱਲਾਂ ਮਾਫ਼ ਕਰੋ ਜੋ ਗੱਲ ਚੰਗੀ ਲੱਗੀ ਹੋਵੇ ਜ਼ਰੂਰ ਪੱਲੇ ਨਾਲ ਬੰਨ ਕੇ ਲੈ ਕੇ ਜਾਓ ਜੀ ਗੱਜ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਚਾਵਰ ਸ਼ਤਰ ਤਤ ਤੇ ਮਾਲ ਸਾਹਿਬ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਹਾਜ਼ਰਾ ਹਜ਼ੂਰੀ ਵਿੱਚ ਆਪ ਸਰਬੱਤ ਮਾਈ ਭਾਈ ਹਾਜ਼ਰੀਆਂ ਭਰ ਰਹੇ ਹੋ ਅਤੇ ਪ੍ਰਵਾਨ ਕਰਿਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
गुरमुख विचार गुरु इतिहास की विचार सरपण कर रहे थे। गुरु नानक पातशाह महाराज जी का पावन पवित्र पंजा साहिब का इतिहास आसन अवदाल की धरती से गुरु नानक महाराज बली कंधारी उतारते संगत अज भी बड़िया ने जतन किया गया कि मिटिया जाए उतो पत्थर बड़िया ने कहते रगड़ के वेख्या ओनू कसा के वेख्या निशान एक बार मिट के फिर जिम्मे जिम्मे पत्थर पसाई जाते निशान डूंगा जाई जाता सतनाम श्री बड़िया ने जोर लाया अग तक वह निशान सतसंगत कि असी गुरु के चरणों में जुट जाइए। जेडे गुरु नानक पातशाह महाराज जी की संगत करके औडे वर्गे राक्ष देवते बन गए क्या बात सी बाबे दी। जेडे गुरु नानक के दर्शन करके सतसंगत बली कंधारी बन के तर गए कितने गुरु नानक के चरणों में असी जुड़े हुई साडा भी मुल पै जाए सतसंगत वो पत्थर अज भी मौजूद है दर्शन कर दिया संगत गुरां ने पहाड़ी उत्ते लाया पत्थरां दा मुल पै गया गुरां ने पहाड़ी उत्ते लाया पत्थरां दा मुल पै जिहड़े पंजा साहिब दा तुसीं इतिहास सुणिया ना एक इतिहासिक घटना जिहड़ी है अज दे दिन अज 30 अक्टूबर है 30 अक्टूबर 1922 दे विच पंजा साहिब दा साका वापरिया। पंजा साहिब दा साका किवें वापरिया है गुरु के बाग का मोर्चा लग्या गुरु के बाग का मोर्चा क्यों लाना पाया गुरु का बाग है अमृतसर साहब जिले दे विच गुरु अर्जन देव पातशाह महाराज जी ने उत्थे मुआतरन पाके संकेत मंडी दे राजे दा सुपने दे विच जंडालां दे घर दा जन्म कटिया ते दो गुरु साहिबाना ने उत्थे मुआतरन पाए चंडाल दे घर दा गुरु अर्जन देव महाराज ने उत्थे जन्म कटिया राजे संकेत मंडी दे राजे दा। उस तों बाद फिर नौवें पातशाह गुरु तेग बहादुर महाराज उत्थे गए बेनती कीती
सत संगत ने महाराज पानी की कमी है, गुरु तेग बहादुर महाराज ने खूह लवाया, खूह लवा के फिर उत्थे दरखत लवाए। गुरु तेग बहादुर महाराज जिथे जाते जिन्हें बाग लवाए, जिथे भी दर्शन करोगे गुरु तेग बहादुर पातशाह के स्थान पर उत्थे बाग गुरु का बाग जरूर दर्शन करो। महाराज ने गुरु का बाग बनाया, वो गुरु के बाग की जिहड़ी जायदाद सी ਉਹ ਉਸ ਵੇਲੇ ਮਹੰਤਾਂ ਦੇ ਕਬਜ਼ੇ ਵਿੱਚ ਸੀ। ਉਸ ਵੇਲੇ ਅਰਦਾਸ ਮਹੰਤ ਕਬਜ਼ ਸੀ, ਜਿਵੇਂ ਨਨਕਾਣਾ ਸਾਹਿਬ ਦੀ ਧਰਤੀ ਤੇ ਨਰਾਇਣੂ ਮਹੰਤ 1921 ਦੇ ਵਿੱਚ 17 ਅਗਸਤ 1921 ਵਿੱਚ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ। सिख संगतां ने कहा कि जेड़ा प्रबंध है गुरु के बाग दा, उत्थे जेड़ी सिख संगत जान वाली है उहदे नाल चंगा बतीरा नहीं कीता जांदा, ते महंता ने गुरुद्वारियां दे विच शराबां पीणियां, अयासियां करनियां, अपनी जायदाद समझ रखिया सी, ते जेड़ी संगत दर्शन करन वास्ते जांदी सी उह संगत ਜਿੱਥੇ ਇੱਕੋ ਇੱਕ ਹੈ ਗੁਰੂ ਨਾਨਕ ਦਾ ਘਰ, ਜਿੱਥੇ ਹਰ ਇੱਕ ਧੀ ਭੈਣ ਬੇਖੌਫ ਹੋ ਕੇ ਆ ਜਾਂਦੀ ਹੈ, ਪਰ ਗੁਰੂ ਕੇ ਬਾਗ ਦੇ ਵਿੱਚ ਇਹ ਮਹੰਤ ਨੇ ਇੰਨੀਆਂ ਐਸ਼ੀਆਂ ਦੇ ਬੰਦਿਆਂ ਨੇ ਕੀਤੀਆਂ ਪਤਾ ਲੱਗਿਆ, ਤੇ ਸਿੱਖ ਸੰਗਤਾਂ ਨੇ ਕਿਉਂਕਿ 1920 ਦੇ ਵਿੱਚ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ, ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਚੱਲਦੀ ਸੀ, ਜਿੱਥੇ ਬਹਿ ਕੇ ਸ਼੍ਰੋਮਣੀ ਕਮੇਟੀ ਦਾ ਗੁਰਮਤਾ ਤਿਆਰ ਕੀਤਾ ਗਿਆ। ਉਸ ਵੇਲੇ ਅੱਜ ਵਾਲੀ ਸ਼੍ਰੋਮਣੀ ਕਮੇਟੀ ਨਹੀਂ ਜਿਹੜੀ ਅੱਜ ਆਪਾਂ ਦਰਸ਼ਨ ਕਰਦੇ ਹਾਂ, ਉਸ ਵੇਲੇ ਮਹਾਨ ਪ੍ਰਸ਼ਨ ਭਾਈ ਚੰਦ ਸਿੰਘ ਵਰਗੇ, ਬਾਬਾ ਤੇਜਾ ਸਿੰਘ ਜੀ ਸਮੁੰਦਰੀ ਹਾਲ ਵਾਲੇ ਐਸੇ ਸਿੱਖ ਆਗੂ ਸਨ। ਗੁਰੂ ਕੇ ਬਾਗ ਦਾ ਪ੍ਰਬੰਧ ਜਿਹੜਾ ਸੀ ਉਹ ਮਹੰਤਾਂ ਦੇ ਨਾਲ ਮੀਟਿੰਗ ਹੋਈ, 14-11 ਬੰਦੇ 11 ਮੈਂਬਰੀ ਕਮੇਟੀ ਬਣਾ ਕੇ ਉਹਨਾਂ ਨੂੰ ਦਿੱਤੇ ਗਏ, ਤੇ ਅੰਗਰੇਜ਼ ਸਰਕਾਰ ਦੇ ਨਾਲ ਇਹਨਾਂ ਦੀ ਸੀ। ਅੱਜ ਦੇ ਦਿਨ ਦਾ ਮੈਂ ਤੁਹਾਨੂੰ ਇਤਿਹਾਸ ਕਹਿਣ ਦਾ ਯਤਨ ਕਰਾਂਗਾ 10-15 ਮਿੰਟਾਂ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਦੇ ਅਸਥਾਨ ਦੀ ਸੇਵਾ ਵਾਸਤੇ ਇਹਨਾਂ ਨੇ ਸਮਝੌਤਾ ਕੀਤਾ ਵੀ ਅੱਜ ਤੋਂ ਬਾਅਦ ਗੁਰੂ ਕੇ ਘਰ ਦੀ ਮਰਿਆਦਾ ਅਨੁਸਾਰ ਸਾਰਾ ਕੁਛ ਹੋਏਗਾ, ਆਏ ਪ੍ਰਸ਼ਾਦਾ ਵੀ ਮਿਲੇਗਾ ਜੋ ਗੁਰੂ ਕੇ ਘਰ ਦੀ ਮਰਿਆਦਾ ਉਸ ਹਿਸਾਬ ਨਾਲ ਹੋਏਗਾ। 11 ਬੰਦੇ ਦਿੱਤੇ ਗਏ, 11 ਮੈਂਬਰ ਦਿੱਤੇ ਗਏ, ਇਹ ਨਾਲ ਪ੍ਰਬੰਧ ਚਲਾਉਣਗੇ ਸੇਵਾ ਵਜੋਂ। ਮਹੰਤਾਂ ਨੇ ਜਦੋਂ ਵੇਖਿਆ ਅੰਗਰੇਜ਼ ਸਰਕਾਰ ਦੇ ਨਾਲ ਉਹਨਾਂ ਦਾ ਜੋਰ ਸੀ, ਉਹਨਾਂ ਨੇ ਫਿਰ ਇਹਨਾਂ ਤੇ ਸ਼ਿਕਾਇਤ ਕੀਤੀ ਹੈ, ਸ਼ਿਕਾਇਤ ਕੀਤੀ ਤੇ ਸਤਸੰਗ ਜੀ ਕਹਿੰਦੇ ਬਈ ਇਹ ਬੜੇ ਜਿਹੜੇ ਕੰਮ ਹੈ ਉਲਟ ਹੋ ਰਹੇ ਨੇ। ਇਹਨਾਂ ਉੱਤੇ ਪਰਚਾ ਪਵਾ ਦਿੱਤਾ ਸੀ, ਸਿੱਖ ਨੂੰ ਭੇਜਿਆ ਸੀ ਦੋ ਸਿੱਖਾਂ ਨੂੰ ਕਿ ਗੁਰੂ ਕੇ ਬਾਗ ਵਿੱਚੋਂ ਲੰਗਰ ਵਾਸਤੇ ਲੱਕੜਾਂ ਕੱਟ ਕੇ ਲੈ ਕੇ ਆਉਣੀਆਂ। ਦੋ ਸਿੱਖ ਗਏ ਤੇ ਮਹੰਤ ਨੇ ਉਹ ਦੋ ਸਿੱਖਾਂ ਨੂੰ ਸ਼ਹੀਦ ਕਰਵਾ ਦਿੱਤਾ ਆਪਣੇ ਗੁੱਡਿਆਂ ਤੇ, ਤੇ ਸਭ ਸੰਗਤ ਸ਼ਹੀਦ ਹੋ ਗਏ, ਤੇ ਜਿਹੜੇ ਬੱਚੇ ਸਿੱਖ ਉਹਨਾਂ ਨੂੰ ਕੈਦ ਕਰਵਾ ਦਿੱਤੀ 6 ਮਹੀਨਿਆਂ ਦੀ, ਉਹਨਾਂ ਉੱਤੇ ਪਰਚੇ ਪਵਾ ਦਿੱਤੇ ਅੰਗਰੇਜ਼ ਸਰਕਾਰ ਨਾਲ। ਤੇ ਜਦੋਂ ਇਹ ਘਟਨਾ ਵਾਪਰੀ, ਮਹੰਤਾਂ ਨੂੰ ਕਿਹਾ ਗਿਆ ਉਹਨਾਂ ਉੱਤੇ ਬੇਦੋਸ਼ ਮੜੇ ਗਏ, ਇਨਸਾਫ ਲੈਣ ਵਾਸਤੇ ਫਿਰ ਬਾਬਾ ਤੇਜਾ ਸਿੰਘ ਜੀ ਸਮੁੰਦਰੀ ਹਾਲ ਭਾਈ ਚੰਦ ਸਿੰਘ ਵਰਗੇ ਗੁਰਸਿੱਖ ਗੁਰੂ ਕੇ ਬਾਗ ਵਿੱਚ ਫਿਰ ਮੋਰਚਾ ਵਿੱਢਦੇ ਆ। 5 ਸਿੱਖ ਹਰ ਰੋਜ਼ ਗੁਰੂ ਕੇ ਬਾਗ ਦੇ ਵਿੱਚ ਗੁਰੂ ਕੇ ਲੰਗਰ ਵਾਸਤੇ ਲੱਕੜਾਂ ਲੈਣ ਜਾਂਦੇ ਆ, ਉੱਥੇ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ।
छपंजा सौ छे सिखां दी जिहड़ी है जिहड़ी उन्हां ने जेल दे विच बंद कर दिते बेनती थोड़ी कर दिता बस इन्हां ने 5605 सिख कैदी बना ले ਉਹਦੇ ਵਿੱਚੋਂ ਕੁਝ ਸਿੱਖਾਂ ਦੀ ਗਿਣਤੀ ਜਿਹੜੀ ਸ਼ਹੀਦਾਂ ਵਿੱਚ ਆ ਗਈ ਅੰਨੇ ਬਾਤ ਸਬਦ ਕੀਤਾ ਗਿਆ ਸਿੱਖਾਂ ਨੂੰ ਬੜਾ ਬੜਾ ਸਬਦ ਚੱਲਣਾ ਪਿਆ ਫਿਰ ਸਤਸੰਗ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠ ਹੋਇਆ ਤੇ ਇੱਥੋਂ ਫਿਰ ਜਥੇ ਜਾਣ ਲੱਗੇ ਸਾਰਿਆਂ ਨੇ ਜੇਲ੍ਹਾਂ ਵਿੱਚ ਬੰਦ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਫਿਰ ਜਿਹੜੇ ਹੁਣ ਜੇਲ੍ਹ ਵਿੱਚ ਰੱਖਣ ਵਾਸਤੇ ਥਾਂ ਨਾ ਬਚੀ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਵੀ ਬੜੇ ਸਿੱਖ ਹੁੰਦੇ ਆ ਬੜੇ ਸਿੱਖ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਵੀ ਹੁੰਦੇ ਆ ਸਤ ਸੰਗਤ ਇਹ ਜਿਵੇਂ ਅੱਜ ਸੰਘਰਸ਼ ਵਿਰਸੇ ਵਿੱਚ ਮਿਲਿਆ ਅੱਜ ਕਿਸਾਨੀ ਸੰਘਰਸ਼ ਕਰ ਰਹੇ ਆ ਸ਼ਾਂਤਮਈ ਢੰਗ ਦੇ ਨਾਲ ਕਿੰਨੀਆਂ ਸ਼ਹੀਦੀਆਂ ਹੋ ਗਈਆਂ ਕਿੰਨੇ ਤਸੱਦਦ ਤੇ ਆ ਕੱਲ ਦੀ ਗੱਲ ਮਾਨਸਾ ਜ਼ਿਲ੍ਹੇ ਦੀਆਂ ਤਿੰਨ ਬੀਬੀਆਂ ਆਟੋ ਰਿਕਸ਼ਾ ਦੀ ਉਡੀਕ ਕਰ ਰਹੀਆਂ ਨੇ ਕਿੰਨੇ ਦਿਨਾਂ ਤੋਂ ਦਿੱਲੀ ਬਾਰਡਰ ਤੇ ਬੈਠੀਆਂ ਸੀ ਅੱਜ ਤਿਆਰ ਹੋ ਕੇ ਬੈਠੀਆਂ ਨੇ ਇੱਕੋ ਪਿੰਡ ਦੀਆਂ ਤਿੰਨ ਬੀਬੀਆਂ ਅੱਜ ਜਾਵਾਂਗੀਆਂ ਘਰੇ ਪੋਤਿਆਂ ਨੂੰ ਮਿਲਾਂਗੀਆਂ ਕਿੰਨੇ ਚਾਅ ਹੋਣਗੇ ਮਨ ਵਿੱਚ ਕਿ ਅੱਜ ਜਾਵਾਂਗੀਆਂ ਘਰੇ ਏਦਾਂ ਬੈਠੀਆਂ ਸੀ ਤੇ ਸਤ ਸੰਗਤ ਉਹ ਨਹੀਂ ਸੀ ਜਾਣਦੀਆਂ ਬੈਠੀਆਂ ਉੱਤੇ ਇੱਕ ਟਰੱਕ ਚੜਿਆ ਤਿੰਨਾਂ ਦੀ ਜਿਹੜੀ ਉਸ ਵੇਲੇ ਮੌਤ ਹੋ ਗਈ ਤਿੰਨ ਚਖਾਵਾਂ ਅੱਜ ਇੱਕੋ ਪਿੰਡ ਪਿੰਡ ਇੱਕੋ ਸਿਵਿਆਂ ਦੇ ਤਿੰਨ ਸੰਸਕਾਰ ਉਦੋਂ ਵੀ ਬੜੀਆਂ ਜਜ਼ਬੇ ਵਾਲੀਆਂ ਬੀਬੀਆਂ ਸੀ ਉਦੋਂ ਵੀ ਇਹਦਾ ਸੰਘਰਸ਼ ਵਾਸਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਿੱਖਾਂ ਨੇ ਜਾਣਾ ਕਿ ਬਈ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ ਹੈ ਮਹੰਤਾਂ ਤੋਂ ਕਬਜ਼ਾ ਛਡਾਉਣਾ ਹੈ ਗੁਰੂ ਘਰ ਦੇ ਵਿੱਚ ਧੀਆਂ ਦੀ ਬੇਪਤੀ ਹੁੰਦੀ ਆ ਧੱਕਾ ਕਰਦੇ ਆ ਮਹੰਤ ਸਰਦਾਲੂਆਂ ਦੇ ਨਾਲ ਉਹਨਾਂ ਤੋਂ ਮਾਇਆ ਟੁੱਟ ਲੈਂਦੇ ਆ ਉਹਨਾਂ ਦਾ ਤਨ ਮਨ ਧਨ ਸਭ ਲੁੱਟਿਆ ਜਾਂਦਾ ਹੈ ਸਤਨਾਮ ਸ਼ਰਾਬਾਂ ਪੀਂਦੇ ਆ ਕੈਸ਼ੀਆਂ ਕਰਦੇ ਆ 500 ਤੋਂ ਉੱਪਰ ਕੁਨਾਲਾਂ ਗੁਰੂ ਕੇ ਬਾਗ ਦੀਆਂ ਤੇ ਸਤ ਸੰਗਤ ਗੁਰੂ ਕੇ ਸਿੰਘਾਂ ਨੇ ਮੋਰਚਾ ਲਾ ਦਿੱਤਾ ਹਰ ਰੋਜ਼ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਜਥਾ ਤੁਰਦਾ ਹੈ ਭਰ ਗਈਆਂ ਜਿਹੜਾ 5605 ਸਿੱਖਾਂ ਦੀ ਗ੍ਰਿਫਤਾਰੀ ਹੋ ਗਈ ਕੁਝ ਸਿੱਖਾਂ ਨੂੰ ਸੱਦਦ ਕਰਕੇ ਬੜਾ ਕੁੱਟਿਆ ਗਿਆ ਕੁੱਟ ਕੁੱਟ ਕੇ ਸਤਸੰਗ ਜੀ ਉਹਨਾਂ ਵਿੱਚੋਂ ਕੁਝ ਦੀ ਗਿਣਤੀ ਜਿਹੜੀ ਸ਼ਹੀਦਾਂ ਵਿੱਚ ਆ ਗਈ ਇਹਨਾਂ ਨੇ ਫਿਰ ਸੋਚਿਆ ਵੀ ਹੁਣ ਆਪਣੇ ਕੋਲ ਜਗ੍ਹਾ ਨਹੀਂ ਹੈ ਇਹਨਾਂ ਨੂੰ ਕੁੱਟ ਕੁੱਟ ਕੇ ਤਿਹਾੜ ਜੇਲ੍ਹ ਵਿੱਚ ਭੇਜ ਕੇ ਉਹਨਾਂ ਦੀ ਤਿਹਾੜ ਜੇਲ ਦੇ ਵਿੱਚ ਸਤਸੰਗ ਜੀ ਅੱਜ ਤੋਂ ਹੀ ਨਹੀਂ ਪਤਾ ਨੀ ਕਿੰਨੇ ਸਮਿਆਂ ਤੋਂ ਬੇਦੋਸ਼ੇ ਸਿੱਖਾਂ ਨੂੰ ਕਿੰਨੇ ਸਿੱਖਾਂ ਦਾ ਖੂਨ ਪੀਤਾ ਹੈ ਤਿਹਾੜ ਜੇਲ ਨੇ ਆਪਣਾ ਸਤਨਾਮ ਦਿੱਲੀ ਦੀ ਤਿਹਾੜ ਜੇਲ ਜਿੱਥੇ ਕੌਮੀ ਪ੍ਰਵਾਨੇ ਕਈ ਦਹਾਕਿਆਂ ਤੋਂ ਬੰਦੇ ਜਿਹੜੀਆਂ ਆਪਣੀਆਂ ਸਜ਼ਾਵਾਂ ਭੁਗਤੀ ਬੈਠੇ ਆ ਬਾਰ ਬਾਰ ਸਤ ਸੰਗਤ ਪਰ ਜਿਨ੍ਹਾਂ ਦਾ ਰਾਖਾ ਗੁਰੂ ਹੋਵੇ
ਜਿਨ੍ਹਾਂ ਦਾ ਰਾਖਾ ਪਰਮਾਤਮਾ ਆਪ ਹੋਵੇ ਨਾ, ਤੇ ਉਹ ਫਿਰ ਡੋਲਦੇ ਨੇ। ਸਿੱਖਾਂ ਨੇ ਜਾਣਾ ਰੋਜ਼ ਗ੍ਰਿਫਤਾਰੀਆਂ ਹੁੰਦੀਆਂ ਨੇ, ਗੁਰੂ ਕੇ ਬਾਗ ਵਿੱਚ ਲੱਕੜਾਂ ਲੈਣ ਵਾਸਤੇ ਸਿੱਖ ਜਾਂਦੇ ਆ, ਉੱਥੇ ਅੱਗੋਂ ਡਾਂਗਾਂ ਮਿਲਦੀਆਂ ਨੇ, ਅੱਗੋਂ ਉਹਨਾਂ ਤੇ ਅੰਨੇ ਬਾਹ ਸੱਦਦ ਕੀਤਾ ਜਾਂਦਾ। ਇੱਥੋਂ ਫਿਰ ਕਹਿੰਦੇ ਇਹਨਾਂ ਨੇ ਕਿਹਾ ਵੀ ਅੱਜ ਰਾਤੇ ਰਾਤ ਰੇਲ ਗੱਡੀ ਲੱਦੋ, ਸਾਰਿਆਂ ਨੂੰ ਰੇਲ ਗੱਡੀ ਦੇ ਵਿੱਚ ਲੱਦ ਕੇ ਤਿਹਾੜ ਜੇਲ੍ਹ ਵਿੱਚ ਲੈ ਕੇ ਆਈ। ਇਹ ਸਤਸੰਗਤ ਦੀ ਰੇਲ ਗੱਡੀ ਭਰੀ ਗਈ। ਇਹ ਰੇਲ ਗੱਡੀ ਦਾ ਰਸਤਾ ਜਿਹੜਾ ਸੀ ਗੁਰੂ ਕੇ ਬਾਗ ਤੋਂ, ਜਿਹੜਾ ਇਹ ਪੰਜਾ ਸਾਹਿਬ ਵਾਲਾ ਸਟੇਸ਼ਨ ਸੀ, ਇੱਥੋਂ ਦੀ ਜਾਣੀ ਸੀ ਗੱਡੀ ਨੇ, ਉਹ ਕੈਦੀਆਂ ਦੀ ਭਰੀ ਹੋਈ ਸੀ, ਜਿਹਦੇ ਵਿੱਚ ਕੁੱਟ ਕੁੱਟ ਕੇ ਤਸੱਦਦ ਕੀਤਾ ਹੋਇਆ ਸੀ। ਕਈ ਸਿੱਖਾਂ ਦੀਆਂ ਬਾਹਾਂ ਟੁੱਟੀਆਂ ਹੋਈਆਂ ਸੀ, ਕਈਆਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਸੀ। ਬਹੁਤ ਭੈੜਾ ਸੱਦਦ ਕਰ ਕਰਕੇ ਗੱਡੀ ਦੇ ਵਿੱਚ ਸਿੱਖ ਬਿਠਾਏ ਹੋਏ ਸਨ। ਪਰ ਜੋ ਸੀ ਅੰਗਰੇਜ਼ ਸਰਕਾਰ ਨੇ, ਮਹੰਤਾਂ ਨੇ ਰਲਿਆ ਨਾਲ, ਮਹੰਤ ਰਲੇ ਨੇ ਨਾਲ ਉਹਨਾਂ ਦੇ ਉਸ ਵੇਲੇ, ਤੇ ਜਦੋਂ ਪਤਾ ਲੱਗਿਆ ਜਿਹੜੀਆਂ ਸਿੱਖ ਸੰਗਤਾਂ ਗੁਰੂ ਕੇ ਬਾਗ ਵਾਸਤੇ ਗ੍ਰਿਫਤਾਰੀਆਂ ਦੇ ਰਹੀਆਂ ਨੇ, ਉਹਨਾਂ ਨੂੰ ਤਿਹਾੜ ਜੇਲ੍ਹ ਲਿਜਾਣ ਵਾਸਤੇ ਸਟੇਸ਼ਨ ਜਿਹੜਾ ਹੈ ਪੰਜਾ ਸਾਹਿਬ ਤੋਂ ਹੋ ਕੇ ਗੱਡੀ ਜਾਏਗਾ। ਤੇ ਇਹ ਜਿਹੜੇ ਹਸਨ ਅਬਦਾਲ ਦੇ ਸਿੱਖ ਸਨ, ਪੰਜਾ ਸਾਹਿਬ ਦੀ ਸਾਰੀ ਸੰਗਤ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਨ, ਉਹਨਾਂ ਸਿੱਖਾਂ ਨੇ ਫੈਸਲਾ ਕੀਤਾ ਸੰਗਤ ਨੂੰ ਇਕੱਤਰਿਤ ਕਰ ਲਿਆ। ਸੁਨੇਹਾ ਦਿੱਤਾ, ਛੇਤੀ ਛੇਤੀ ਸਿੱਖ ਆ ਗਏ। ਹੁਣ ਵਾਲਾ ਹਾਲ ਨਹੀਂ ਸੀ ਸਤਸੰਗਤ, ਕਿੰਨੀਆਂ ਕਿੰਨੇ ਥਾਵਾਂ ਤੇ ਦਿਨੋ ਦਿਨ ਬੇਅਦਬੀਆਂ ਹੋ ਰਹੀਆਂ ਨੇ, ਦਿਨੋ ਦਿਨ ਬੇਅਦਬੀਆਂ ਦਾ ਦੌਰ ਵਧਦਾ ਜਾਂਦਾ, ਇਨਸਾਫ ਨਹੀਂ ਮਿਲਿਆ। ਤੇ ਮੁਸਲਮਾਨ ਧਰਮ ਦੇ ਵਿੱਚ ਇੱਕ ਬਹੁਤ ਵੱਡੀ ਖਾਸੀਅਤ ਹੈ, ਆਪਣੀ ਤਾਂ ਦੋ ਭਰਾਵਾਂ ਦੀ ਘਰ ਵਿੱਚ ਨਹੀਂ ਬਣਦੀ। ਮੁਸਲਮਾਨ ਇਸਲਾਮ ਧਰਮ ਵਿੱਚ ਇੱਕ ਬਹੁਤ ਵੱਡੀ ਖਾਸੀਅਤ ਹੈ, ਉੱਥੇ ਕਿਹਾ ਜਾਂਦਾ ਹੈ ਇਸਲਾਮ ਨੂੰ ਜਦੋਂ ਕਿਹਾ ਜਾਂਦਾ ਇਹਨਾਂ ਖਤਰਾ ਹੈ, ਤੇ ਮੁਸਲਮਾਨ ਆਪਣੀਆਂ ਜਾਤੀ ਦੁਸ਼ਮਣੀਆਂ ਭੁੱਲ ਕੇ ਇੱਕ ਪਲੇਟਫਾਰਮ ਥੱਲੇ ਇਕੱਠੇ ਹੋ ਜਾਂਦੇ ਆ, ਉੱਥੇ ਸਤਨਾਮ ਸ੍ਰੀ ਗੁਰੂ ਸਤਸੰਗਤ ਜੀ ਵੱਧ ਕੀ ਹੈ ਕਿ ਸਾਡੀ ਕੌਮ ਜਿਹੜੀ ਹੈ ਇੱਕ ਪਲੇਟਫਾਰਮ ਤੋਂ ਅਕਾਲ ਤਖ਼ਤ ਸਾਹਿਬ ਤੋਂ ਬਾਗੀ ਹੋ ਗਈ ਹੈ, ਅਕਾਲ ਤਖ਼ਤ ਸਾਹਿਬ ਤੋਂ ਬਾਗੀ ਹੈ। ਇੱਕ ਪਲੇਟਫਾਰਮ ਥੱਲੇ ਇਕੱਠੇ ਕਰਨ ਵਾਲਾ ਕੋਈ ਆਗੂ ਨਹੀਂ ਹੈ। ਅੱਜ ਇਸਲਾਮ ਧਰਮ ਦੇ ਜਦੋਂ ਕਿਹਾ ਜਾਂਦਾ ਇਸਲਾਮ ਨੂੰ ਖਤਰਾ ਹੈ, ਉਹ ਸਾਰਾ ਕੁਝ ਭੁਲਾ ਦਿੰਦੇ ਆ, ਇੱਕ ਥਾਂ ਤੇ ਇਕੱਠੇ ਹੋ ਜਾਂਦੇ ਆ। ਤੇ ਸਤਸੰਗਤ ਜੀ ਉਸ ਵੇਲੇ ਕਿੰਨਾ ਕਹਿਣਾ ਪੈਂਦਾ, ਤੇ ਇਹ ਸੰਘਰਸ਼ ਜਿਹੜੇ ਨੇ ਕਿਵੇਂ ਦਿੱਤੇ ਜਾਂਦੇ ਆ। ਉਸ ਵੇਲੇ ਸੰਗਤ ਨੂੰ ਕਿਹਾ ਆਜੋ ਅੱਜ ਜਿਨ੍ਹਾਂ ਨੇ ਪ੍ਰੇਮ ਪਿਆਲਾ ਪੀਣਾ, ਬਈ ਪਤਾ ਲੱਗਿਆ ਜਿਹੜੀ ਗੱਡੀ ਹਰ ਰੋਜ਼ ਪੰਜਾ ਸਾਹਿਬ ਦੇ ਸਟੇਸ਼ਨ ਤੇ ਰੁਕਦੀ ਸੀ, ਤੇ ਅੱਜ ਐਲਾਨ ਕੀਤਾ ਗਿਆ ਉਹ ਗੱਡੀ ਅੱਜ ਰੁਕਦੀ ਨਹੀਂ, ਆਓ ਬਈ ਸਿੱਖੋ ਆਜੋ, ਜਿਹਨੇ ਪ੍ਰੇਮ ਵਾਲੀ ਗੱਲੀ ਵਿੱਚੋਂ ਸਿਰ ਧਰਦੀਆਂ ਵਾਰੀਆਂ ਲਾਉਣ ਵਾਸਤੇ ਆਓ, ਫਿਰ ਇਕੱਠੇ ਹੋ ਗਏ ਸਿੱਖ। ਫਿਰ ਉੱਥੇ ਇਕੱਲੇ ਭਾਈ ਨਹੀਂ ਆਏ, ਜਦੋਂ ਪਤਾ ਲੱਗਿਆ ਉਹ ਸੰਗਤ ਨੂੰ ਲੰਗਰ ਛਕਾਉਣਾ,
ਗੱਡੀ ਰੋਕ ਕੇ ਭਾਵੇਂ ਸਾਨੂੰ ਜਾਨਾਂ ਕਿਉਂ ਨਾ ਕੁਰਬਾਨ ਕਰਨੀਆਂ ਪੈ ਜਾਣ ਆਪੋ ਸਤਨਾਮ ਸ੍ਰੀ ਵਾਹਿਗੁਰੂ ਅਸੀਂ ਲੰਗਰ ਛਕਾਉਣਾ ਪ੍ਰਸ਼ਾਦਾ ਛਕਾਉਣਾ ਕਿਉਂਕਿ ਬੜਾ ਤਸੱਦਦ ਕੀਤਾ ਜਾਂਦਾ ਅਸੀਂ ਭੁੱਖੇ ਰੱਖਿਆ ਰਿਹਾ ਉਹ ਸੰਗਤ ਨੂੰ ਜਿਹੜੀ ਗੁਰੂ ਕੇ ਬਾਗ ਵਿੱਚੋਂ ਗ੍ਰਿਫਤਾਰ ਕਰਕੇ ਜਿਹਨੂੰ ਤਿਹਾੜ ਜੇਲ੍ਹ ਵਿੱਚ ਲਿਜਾਇਆ ਜਾ ਰਿਹਾ ਹੈ ਉਹ ਸੰਗਤ ਨੂੰ ਸੁਣਾਉਣਾ ਪ੍ਰਸ਼ਾਦਾ ਤੇ ਆਓ ਆਪਾਂ ਸਾਰੇ ਰਲ ਕੇ ਉਸ ਸੰਗਤ ਦੀ ਸੇਵਾ ਕਰਨੀ ਹੈ ਆ ਜਾਓ ਸਾਰੇ ਆਵਾਜ਼ ਮਾਰੀ ਸਤਸੰਗ ਜੀ ਫਿਰ ਆ ਗਏ ਸਾਰੇ ਸਿੱਖ ਕੌਣ ਆਏ ਹੋਏ ਪੜਦੀ ਅਸੀਂ ਸੰਗਤ ਆਓ ਪ੍ਰੇਮ ਖਿਲਣ ਕਾ ਚਾਹੋ ਜੋ ਪ੍ਰੇਮ ਖਿਲਣ ਕਾ ਖਿਲਣ ਕਾ ਚਾਹੋ ਜੋ ਪ੍ਰੇਮ ਖਿਲਣ ਕਾ ਬੀਬੀਆਂ ਵੀ ਕਿਸੇ ਗੱਲੋਂ ਘੱਟ ਨਹੀਂ ਰਹੀਆਂ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਆਏ ਨਾ ਸਟੇਸ਼ਨ ਤੇ ਸਟੇਸ਼ਨ ਮਾਸਟਰ ਨੂੰ ਕਿਹਾ ਗੱਡੀ ਰੋਕੀ ਅਸੀਂ ਸੰਗਤ ਦੀ ਸੇਵਾ ਕਰਨੀ ਹੈ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ ਹਾਂ ਸਟੇਸ਼ਨ ਮਾਸਟਰ ਕਹਿੰਦਾ ਗੱਡੀ ਨੀ ਰੁਕਣੀ ਹਦਾਇਤ ਆਈ ਉੱਪਰੋਂ ਗੱਡੀ ਨੀ ਰੋਕਣੀ ਕਿਤੇ ਅੰਗਰੇਜ਼ ਸਰਕਾਰ ਦਾ ਹੁਕਮ ਹੈ ਕਹਿੰਦੇ ਗੱਡੀ ਤਾਂ ਰੁਕਣੀ ਤੇ ਸਤਸੰਗਤ ਕਹਿੰਦੇ ਗੱਡੀ ਨਹੀਂ ਰੁਕੇ ਕਹਿੰਦੇ ਫਿਰ ਬਹਿ ਜਾਓ ਪਗੜੀ ਤੇ ਪ੍ਰਸ਼ਾਦਾ ਲੰਗਰ ਲੈ ਕੇ ਬਹਿ ਗਏ ਪਗੜੀ ਤੇ ਫਿਰ ਸਤਸੰਗਤ ਜੀ ਬੈਠੇ ਗੱਡੀ ਆਈ ਸਟੇਸ਼ਨ ਮਾਸਟਰ ਨੇ ਇਸ਼ਾਰਾ ਨਹੀਂ ਕੀਤਾ ਕਿ ਗੱਡੀ ਰੁਕੇ ਪਤਾ ਲੱਗਿਆ ਸਾਰਿਆਂ ਤੋਂ ਮੂਹਰੇ ਜਿਹੜੇ ਸਿੱਖ ਪ੍ਰਬੰਧਕ ਸੀ ਨਾ ਉਹ ਬੈਠੇ ਸੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਅੱਜ ਵਾਲੇ ਆਗੂ ਨਹੀਂ ਸੀ ਕਿ ਪੁੱਤ ਕਿਸੇ ਦੇ ਮਰਨ